ਬੇਨਤੀ ਕਰਦਾ ਸਾਰੇ ਖੜਨ ਵਾਲੇ ਅੱਗੇ ਕਿ ਜਿੱਥੋਂ ਤੱਕ ਮੇਰੀ ਆਵਾਜ਼ ਸੁਣਾਈ ਦਿੰਦੀ ਆ। ਹੈਲੋ ਹੈਲੋ ਬਈ ਦੋਸਤੋ ਸੁਣੋ, ਮੇਰੀ ਆਵਾਜ਼ ਵੀ ਸੁਣੋ, ਜਰਾ ਆਰਾਮ ਨਾਲ ਬੈਠ ਜਾਓ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਇੰਤਜ਼ਾਰ ਦੀਆਂ ਘੜੀਆਂ ਤੁਹਾਡੀਆਂ ਖਤਮ ਹੋ ਚੁੱਕੀਆਂ ਨੇ। ਤੁਹਾਡੇ ਵਿੱਚ ਪੰਜਾਬ ਦੀ ਨਹੀਂ ਬਲਕਿ ਹਿੰਦੁਸਤਾਨ ਦੀ ਬਿਹਤਰੀਨ ਗਲੂਕਾਰਾ ਸ਼੍ਰੀਮਤੀ ਜਗਮੋਹਨ ਕੌਰ ਔਰ ਮਿਸਟਰ ਦੀਪ ਸਾਹਿਬ ਆ ਚੁੱਕੇ ਨੇ, ਤਾਂ ਮੈਂ ਮਿਸਟਰ ਕੇ ਦੀਪ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਉਹ ਅੱਜ ਦੀ ਸਟੇਜ ਨੂੰ ਸੰਭਾਲਣ। ਕੇ ਦੀਪ हेलो हेलो, ज़रा वॉल्यूम कम कर देना। दोस्तों ते बिच बिच बैठे मेरे दुश्मनों, दोस्तों जितों तक मेरी नज़र कम कर दी है, तुसी हज़ारां दी तादाद दे विच सानू इत्थे सुन ली आए हो, मैं थोड़ा बड़ा शुक्रगुजार हाँ। मैं देख रहा कि दूर उधर ट्रैक्टरां दे उत्ते बहुत सारे सज्जन और ट्रालियां दे विच बैठे ने, कुछ साइकलां दे उत्ते, कुछ पैदल, और उधर जिथों तक मैं देख सकता हाँ भी दरख्तां नूं मैं अंब लगे तो देखे, बंदे लगे पहली बारी देखे, पर गल यह है जगमोहन जी बारे मैं जिक्र करना चाहुंदा सीगा भी उन्होंने गाए हुए पुराने गीत तुसी बहुत सारे सुने ने, बापू वे अड हुनी है, कड़ा वजदा घड़ोली वजदी, मेरी किने खिच ली पतंग वाली डोर। एक गीत जगमोहन जी का बड़ा मशहूर होया सी, वे जा पहला जंग जितया फिर आण के लवांगे लावां। लड़ाई तो बाद दो मंचले नौजवान मेरे को आए, दरवाज़ा खटखटाया, खोलिया मैं, एक हौलदार सी एक सिपाही, हसया कहिंदा हौसला जिहा कीता, मैं कहा जी हुकम करो, कहिंदा मैं जगमोहन नूं मिलना है। मैं कहा मेरे नाल कोई कहानी नहीं है, मैनू पता नहीं उत्थे ओह किराएदारी समझदे सी। मैं कहा तुसीं हुकम करो, इक्को ही गल है, वो नाल दे नूं कूणी मार के कहिंदा लै सानू चारदा कित्थे ओह कित्थे आ। मैं कहा जी तुसीं, मैं उन्हां नूं कहा, मैं कहा तुसीं हुकम करो, कहिंदे गल है भी जगमोहन जी नूं सुनेहा दे दिओ। मैं कहा फरमाओ, कहिंदे एक गीत उन्हां दा रोज़ सुणदे सी, वे जा पहला जंग जित्या फिर आण के लवांगे लावां। उन्हां नूं सुनेहा दे दिओ भी दो फौजी आए ने, वो कहिंदे सी जंग जित्या हुण की प्रोग्राम है। वेरी गुड। सो दोस्तों लो हुण मिलो तुसीं अपने उही मनचाही आवाज़ नूं। मेरी मुराद है जगमोहन जी स्टेज पर तशरीफ ले आ चुके ने, मैं उन्होंने हवाले करदा माइक जगमोहन। सो के दीप साहब के हुक्म के मुताबिक पहली आइटम मैं थोड़े सेवा धार्मिक पेश कर लगी। गुजरी दा चन चन्ना जो चन गुजरी दा चन चन्ना चो चन गुजरी दा चन चन्ना चो चन गुजरी दा चन चन्ना चो चन चमकी लाए जिदे हाथ भी सोना बाज सजे सिर ताज नी घोड़ा नीला बड़ा फुरती लाए गुजरी दा चन चन्ना चो चन गुजरी दा। पहला शेर माता गुजरी जी नु मुखातिब करके अर्ज कर रही हां। माँ गुजरी करमा वालड़िए माँ गुजरी करमा वालड़िए तेनु सौ सौ वार सला दईए माँ तेरिया सिफतां कर करके मुर्दे विच जिंदड़ी पा दईए तेरी भुख ने पैदा कीता तेरी भुख ने पैदा कीता शेर अणखी लाए
ਜੀ ਦੇ ਹੱਥ ਵੀ ਸੋਹਣਾ ਬਾਜ ਸਜੇ ਸਿਰ ਤਾਜ ਨੀ ਘੋੜਾ ਨੀਲਾ ਬੜਾ ਫੁਰਤੀ ਲਾਏ ਗੁਜਰੀ ਦਾ ਚੰਨ ਚੰਨਾ ਚ ਚੰਨ ਗੁਜਰੀ ਦਾ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਕੈਦ ਹੁੰਦੇ ਨੇ। ਕਤਲਗਾਹ ਵੱਲ ਜਾਣ ਤੋਂ ਪਹਿਲਾਂ ਔਰੰਗਜ਼ੇਬ ਪੁੱਛਦਾ ਹੈ ਕਿ ਤੁਹਾਡੀ ਆਖਰੀ ਖੁਆਇਸ਼ ਕੀ ਹੈ। ਗੁਰੂ ਜੀ ਅੱਗੋਂ ਕੀ ਜਵਾਬ ਦਿੰਦੇ ਨੇ? ਤੂੰ ਭਾਵੇਂ ਜਾਨ ਵੀ ਲੈ ਲੈ, ਤੂੰ ਭਾਵੇਂ ਜਾਨ ਵੀ ਲੈ ਲੈ, ਪਰ ਤੈਥੋਂ ਜੀ ਨਹੀਂ ਹੋਣਾ। ਅੱਗੇ ਕੀ ਨਹੀਂ ਹੋਇਆ ਤੇ ਅੱਗੋਂ ਕੀ ਨਹੀਂ ਹੋਣਾ। ਤੂੰ ਹਾਕਮ ਵਕਤ ਦਾ ਹੈ ਤੇ ਖੂਨ ਦੀ ਤੂੰ ਮੰਗ ਕੀਤੀ ਹੈ। ਮੈਂ ਇੰਨਾ ਖੂਨ ਦੇਵਾਂਗਾ ਕਿ ਤੈਥੋਂ ਪੀ ਨਹੀਂ ਹੋਣਾ। ਅੱਜ ਤੱਕ ਸਰਹੰਦ ਦੀਆਂ ਕੰਧਾਂ ਨੂੰ, ਅੱਜ ਤੱਕ ਸਰਹੰਦ ਦੀਆਂ ਕੰਧਾਂ ਨੂੰ ਗੁਜਰੀ ਪਈ ਚੇਤੇ ਆਉਂਦੀ ਏ। ਧਰਤੀ ਮਾਛੀ ਵਾੜੇ ਦੀ ਪਈ ਗੁਜਰੀ ਗੁਜਰੀ ਗਾਉਂਦੀ ਏ। ਮੇਰੀ ਜ਼ਿੰਦਗੀ ਸਦਾ ਗੁਲਾਮ, ਮੇਰੀ ਜ਼ਿੰਦਗੀ ਸਦਾ ਗੁਲਾਮ, ਜੋ ਛੈਲ ਚ ਵੀ ਲਾਏ ਜਿਹਦੇ ਹੱਥ ਵੀ ਸੋਹਣਾ ਬਾਜ ਸਜੇ ਸਿਰ ਤਾਜ ਨੀ ਘੋੜਾ ਨੀਲਾ ਬੜਾ ਫੁਰਤੀ ਲਾਏ ਗੁਜਰੀ ਦਾ ਚੰਨ ਚੰਨਾ ਚ ਚੰਨ ਗੁਜਰੀ ਦਾ ਚੰਨ ਚੰਨਾ ਚ ਚੰਨ ਗੁਜਰੀ ਚੰਨ ਚੰਨਾ ਕ ਚੰਨ ਗੁਜਰੀ ਦਾ ਚੰਨ ਚੰਨਾ ਕ ਚੰਨ ਗੁਜਰੀ ਦਾ। ਬਈ ਬਹੁਤ ਬਹੁਤ ਸ਼ੁਕਰੀਆ। ਮੈਂ ਪ੍ਰਧਾਨ ਜੀ ਅੱਗੇ ਬੇਨਤੀ ਕਰੂੰਗਾ ਕਿ ਸਟੇਜ ਦੇ ਇੱਧਰ ਖੱਬੇ ਪਾਸੇ ਕੁਝ ਨੌਜਵਾਨ ਖੜ੍ਹੇ ਨੇ, ਸਾਹਮਣੇ ਕੁਰਸੀਆਂ ਖਾਲੀ ਨੇ, ਉਹਨਾਂ ਨੂੰ ਉੱਥੇ ਬਿਠਾਓ ਕਿਰਪਾ ਕਰਕੇ। ਦੀਪ ਜੀ ਹਾਂ, ਬਾਬਾ ਜੀ ਆਏ ਨੇ, ਜ਼ਰਾ ਇਹਨਾਂ ਦੀ ਜ਼ਰਾ ਇੱਕ ਫਰਮਾਇਸ਼ ਪੂਰੀ ਕਰੋ। ਮੈਨੂੰ ਬਾਰ ਬਾਰ ਕਿਸੇ ਗੀਤ ਬਾਰੇ, ਹਾਂ ਬਾਬਾ ਜੀ ਨੂੰ ਬਿਠਾਓ ਉੱਥੇ ਸਾਹਮਣੇ। ਅੱਛਾ, ਅਰਜ਼ ਇਹ ਹੈ ਬਈ ਦੁਗਾਣੇ ਗਾ ਕੇ ਹਲਕੇ ਫੁਲਕੇ ਗੀਤ ਗਾ ਕੇ ਮੁੰਡੇ ਖੁੰਡੇ ਤਾਂ ਖੁਸ਼ ਕਰ ਲਈਦੇ ਨੇ, ਪਰ ਬਾਬੇ ਖੁਸ਼ ਕਰਨੇ ਬਹੁਤ ਔਖੇ। ਬਹੁਤ ਔਖੀ ਗੱਲ ਵੈਸੇ। ਮੈਂ ਦੱਸਦਿਆਂ ਵੀ ਜਿਹੋ ਜਿਹੇ ਬਜ਼ੁਰਗ ਖੁਸ਼ ਕਰ ਲਏ, ਜਿਹੋ ਜਿਹਾ ਖੰਡ ਪਾਠ ਦਾ ਭੋਗ ਪਵਾ ਤਾਂ ਇੱਕੋ ਜਿਹਾ ਪੁੰਨ ਲੱਗਦਾ। ਵੈਰੀ ਗੁੱਡ, ਬਹੁਤ ਅੱਛੇ ਵੀ। ਸੋ ਲਓ, ਮੈਂ ਅਤੇ ਜਗਮੋਹਨ ਜੀ ਇੱਕ ਬਹੁਤ ਹੀ ਖੂਬਸੂਰਤ ਦੁਗਾਣਾ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ। ਆਓ ਜੀ ਜਗਮੋਹਨ ਜੀ। ਮੈਂ ਕਿਹਾ ਸੋਹਣਿਓ, ਅੱਜ ਕੱਲ੍ਹ ਸਾਡੇ ਨਾਲ ਬੋਲਣਾ ਹੀ ਬੰਦ ਕੀਤਾ ਹੋਇਆ। ਮੈਨੂੰ ਨਾ ਬੁਲਾਇਆ ਕਰ ਲੋਕਾਂ ਦੇ ਵਿੱਚ ਚੰਦਰਿਆ। ਤੂੰ ਵੀ ਮੁੱਟੇ ਯਾਰ, ਮੈਂ ਜਵਾਨ ਚੰਨੀਏ, ਆਪਣੀ ਮਨਾ ਲੈ ਕਦੇ ਸਾਡੀ ਮੰਨੀਏ। ਤੂੰ ਵੀ ਮੁੱਟੇ ਯਾਰ, ਤੂੰ ਵੀ ਮੁੱਟੇ ਯਾਰ, ਮੈਂ ਜਵਾਨ ਚੰਨੀਏ, ਆਪਣੀ ਮਨਾ ਲੈ ਕਦੇ ਸਾਡੀ ਮੰਨੀਏ। ਤੂੰ ਵੀ ਮੁੱਟੇ ਯਾਰ, ਤੈਨੂੰ ਜੇ ਬੁਲਾਵਾਂ ਮੇਰਾ ਚਿੱਤ ਡੋਲਦਾ। ਵਿੱਚ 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 ਇਹ ਜਹਾਨ ਕੋਲਦਾ, ਤੈਨੂੰ ਜੇ ਬੁਲਾਵਾਂ ਮੇਰਾ ਚਿੱਤ ਡੋਲਦਾ। ਵਿੱਚ ਵਿੱਚ ਔਰ ਤੋਂ ਬਗੈਰ ਕਲੀ ਦਾ ਕੀ ਮੁੱਲ ਨੀ, ਮੈਂ ਕੀਏ ਰਾਣੀਏ ਤੂੰ ਜ਼ਰਾ ਖੁੱਲਨੀ। ਤੂੰ ਤਾਂ ਦੇ ਜਾਣਨਾ ਤੂਫਾਨ ਚੁੱਲਨੀ, ਪਾਣੀ ਦੁੱਧ ਵਾਂਗੂ ਆਪਾਂ ਜਾਈਏ ਕੁਲਨੀ। ਚਾਰ ਦੀਆਂ ਮੰਜ਼ਲਾਂ ਲਈ ਲੱਕ ਬੰਨੀਏ, ਆਪਣੀ ਮਨਾ ਲੈ ਕਦੇ ਸਾਡੀ ਮੰਨੀਏ। ਤੂੰ ਵੀ ਮੁੱਟਿਆ, ਇੱਕ ਮਾਪਿਆਂ ਦੀ ਪੱਤ ਦੂਜੇ ਤੇਰੀ ਲੋੜੇ, ਕਿਵੇਂ ਕੱਟਾਂ ਦੱਸ ਹੁਣ ਜ਼ਿੰਦਗੀ ਦਾ ਮੋੜ ਵੇ। ਇੱਕ ਪਾਸੇ ਜੱਗ ਦੂਜੇ ਪਾਸੇ ਤੇਰੀ ਥੋੜੇ, ਹੋਰ ਕੋਈ ਲੋੜ ਨਾ ਇੱਕ ਤੇਰੀ ਲੋੜ ਵੇ। ਬਹਿਰੀਆਂ ਦਾ ਹੱਟ ਕੇ ਤੂਫਾਨ ਤੋਲਦਾ, ਤੈਨੂੰ ਜੇ ਬੁਲਾਵਾ ਮੇਰਾ ਚਿੱਤ ਡੋਲਦਾ। ਵਿੱਚ ਵਿੱਚ ਹਾਏ ਵਿੱਚ ਵਿੱਚ ਦੇ ਵਿੱਚ ਵਿੱਚ ਵਿਸ਼ ਇਹ ਜਹਾਨ ਕੋਲਦਾ, ਤੈਨੂੰ ਜੇ ਬੁਲਾਵਾ ਮੇਰਾ ਚਿੱਤ ਡੋਲਦਾ। ਵਿੱਚ ਵਿੱਚ ਮੈਂ
मैं भी बेकसूर तू भी बेकसूर नी इश्के दे चल कीता मजबूर नी सच्चे बंदे हुंदे सदा मजबूर नी डूब जांदे लोक पत्तना दे पूर नी पैड़ी दुनिया तो चल दूर चलिए अपनी मना लै कद साडी मनिए तू भी मुटिया मेरम गुलाम आप लिया मन वे मैं हाँ तेरी चाननी तू मेरा चन वे वखरी वसाई दुनिया कोई होर वे मैं हाँ तेरी चोरी तू है मेरा चोर वे हुण जित कोई ना तो बोल बोलदा तेनू जे बुलावा मेरा चित डोलदा विच विच हाय विच विच दे विच विच विश ए जहान कोलदा तेनू जे बुलावा मेरा चित डोलदा विच विच हाय विच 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 ਬਈ ਤੁਸੀਂ ਦੁਗਾਣਾ ਬੜੇ ਅੱਛੇ ਢੰਗ ਨਾਲ ਸੁਣਿਆ ਮੈਂ ਬੜਾ ਤੁਹਾਡਾ ਸ਼ੁਕਰਗੁਜ਼ਾਰ ਹਾਂ ਇਸ ਤੋਂ ਪਹਿਲਾਂ ਕਿ ਜਗਮੋਹਨ ਜੀ ਬਹੁਤ ਹੀ ਖੂਬਸੂਰਤ ਔਰ ਫੜਕਦੀ ਹੋਈ ਆਈਟਮ ਲੈ ਕੇ ਆ ਰਹੇ ਨੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਹੱਸਦਿਆਂ ਦੇ ਘਰ ਵਸਦੇ ਮੈਂ ਹਲਕਾ ਹਲਕਾ ਤੁਹਾਨੂੰ ਹਸਾਉਣਾ ਵੀ ਹੈ ਬੰਦਾ ਭਾਵੇਂ ਕਿੰਨਾ ਵੀ ਰੁਸਤਮ ਹੋਵੇ ਲੇਕਿਨ ਘਰ ਜਾ ਕੇ ਹਰ ਬੰਦਾ ਜਨਾਨੀ ਤੋਂ ਘਸੁੰਨ ਖਾਂਦਾ ਇੱਕ ਵਾਰੀ ਇੱਕ ਜਨਾਨੀ ਦੇ ਰਾਤ ਨੂੰ 2:30 ਵਜੇ ਦੇ ਕਰੀਬ ਘਰ ਗਈ ਔਰ ਕਹਿੰਦੀ ਭੈਣ ਸ਼ਕੁੰਤਲਾ ਗੱਲ ਇਹ ਹੈ ਵੀ ਤੇਰੇ ਕੋਲ ਘੋਟਣਾ ਹੈਗਾ ਅਤੇ ਉਹ ਕਹਿੰਦੀ ਆਹੋ ਹੈਗਾ ਪਰ ਭੈਣ ਗੱਲ ਇਹ ਹੈ ਵੀ ਰਾਤ ਦੇ 2:30 ਵਜੇ ਹੈ ਤੂੰ ਇਸ ਵੇਲੇ ਘੋਟਣਾ ਕਰਨਾ ਕੀ ਹੈ ਉਹ ਕਹਿੰਦੀ ਭੈਣ ਕੀ ਦੱਸਾਂ ਮੇਰੇ ਉਹ ਹੁਣ ਆਏ ਨੇ ਨਾਲ 3-4 ਮੁਸ਼ਟੰਡੇ ਲਿਆਏ ਨੇ ਸ਼ਰਾਬ ਦੇ ਰੱਜੇ ਹੋਏ ਨੇ ਉਹ ਕਹਿੰਦੀ ਭੈਣ ਆਹ ਲੱਪੜ ਘੋਟਣਾ ਲੈ ਜਾ ਪਰ ਮੈਨੂੰ ਹੁਣੇ ਵਾਪਸ ਮੋੜ ਦੀ ਉਹ ਕਹਿੰਦੀ ਕਿਉਂ ਵਾਪਸ ਕਿਹੜੀ ਗੱਲੋਂ ਉਹ ਕਹਿੰਦੀ ਸਾਡੇ ਵੀ ਹੁਣੇ ਆਉਣ ਵਾਲੇ ਹੀ ਹੈ ਸੋ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਇਹ ਕੋ ਮੈਂ ਇੱਥੇ ਪਤੰਗ ਨਹੀਂ ਉਡਾਉਣ ਲੱਗਿਆ ਮੇਰੀ ਮੁਰਾਦ ਹੈ ਵੀ ਇੱਕ ਗੀਤ ਹੈ ਬਹੁਤ ਖੂਬਸੂਰਤ ਜਗਮੋਹਨ ਜੀ ਦਾ ਔਰ ਤੁਸੀਂ ਬਹੁਤ ਪਸੰਦ ਕਰੋਗੇ ਸੋ ਲਓ ਸੁਣੋ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਜਗਮੋਹਨ ਰੈਡੀ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਤੇਰੇ ਹੱਥ ਡੋਰ ਸਾਡਾ ਚੱਲਣ ਵਾਲੀ ਜ਼ੋਰ ਵੇ ਤੂੰ ਤੁਣ ਕੇ ਤੇ ਤੁਣ ਕਾ ਲਗਾਈ ਜਾ ਲਗਾਈ ਜਾ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਮੈਂ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਚੱਲੀ ਨਹੀਂ ਹੋ ਜਾਂਦੀ ਚਾਲ ਨਸ਼ੇ ਵਾਲੀ ਅੱਖ ਦੀ ਪਿਆਰ ਤੇਰਾ ਦਿਲ ਵਿੱਚ ਸਾਂਭ ਸਾਂਭ ਰੱਖਦੀ ਹੋਏ ਚੱਲੀ ਨਹੀਂ ਹੋ ਜਾਂਦੀ ਚਾਲ ਨਸ਼ੇ ਵਾਲੀ ਅੱਖ ਦੀ ਪਿਆਰ ਤੇਰਾ ਦਿਲ ਵਿੱਚ ਸਾਂਭ ਸਾਂਭ ਰੱਖਦੀ ਚੱਲੇ ਪੂਰੇ ਦੀ ਹਵਾਏ ਨੂੰ ਛੇਤੀ ਤੂੰ ਉਡਾ ਅੱਜ ਪੇਚੇ ਨਾਲ ਪੇਚਾ ਤੂੰ ਲਗਾਈ ਜਾ ਲਗਾਈ ਜਾ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਵੇ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਉੱਠਦੀ ਜਵਾਨੀ ਮੇਰੀ ਪਿਆਰ ਤੇਰਾ ਮੰਗਦੀ ਜਾਣੀਏ ਤੇ ਰੱਤਾ ਵੀ ਨਾ ਸੰਗਦੀ ਹਾਏ ਉੱਠਦੀ ਜਵਾਨੀ ਮੇਰੀ ਪਿਆਰ ਤੇਰਾ ਮੰਗਦੀ ਉੱਡ ਪੁੱਡ ਜਾਣੀਏ ਤੇ ਰੱਤਾ ਵੀ ਨਾ ਸੰਗਦੀ ਇਹ ਡੱਕਿਆਂ ਨਾ ਰਹਿੰਦੀ ਕੁਝ ਹੌਲੇ ਹੌਲੇ ਕਹਿੰਦੀ ਇਹਨੂੰ ਅੱਖਾਂ ਨਾਲ ਅੱਖਾਂ ਅੱਜ ਪਾਈ ਜਾ ਪਾਈ ਜਾ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਓਏ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ ਉਡਾਈ ਜਾ ਉਡਾਈ ਜਾ ਮੈਂ ਦੇਖ ਰਿਹਾ ਵੀ ਗੀਤ ਤੁਸੀਂ ਬੜੇ ਸੁਚੱਜੇ ਢੰਗ ਨਾਲ ਸੁਣਿਆ ਹੈ ਪਰ ਉਹ ਸਾਹਮਣੇ ਇੱਕ ਭਾਈ ਸਾਹਿਬ ਤਾਂ 22 ਏਅਰ ਹੀ ਫਿਰਦੇ ਆ ਔਰ ਮੈਨੂੰ ਇਉਂ ਲੱਗਦਾ ਜਿਵੇਂ ਉਹਨਾਂ ਦੇ ਬ੍ਰੇਕ ਲੈਦਰ ਘਸੇ ਹੁੰਦੇ ਨੇ ਇੰਤਜ਼ਾਮੀਆ ਕਮੇਟੀ ਨੂੰ ਚਾਹੀਦਾ ਜਾਂ ਤਾਂ ਉਹਨਾਂ ਨੂੰ ਪਰਲੇ ਪਾਸੇ ਲਿਜਾ ਕੇ ਮਾੜਾ ਮੋਟਾ ਅਚਾਰ ਚਟਾ ਦੇਣ ਜਾਂ ਕਿਤੇ ਬਿਠਾ ਦੇਣ ਖੈਰ
ਜਗਮੋਹਨ ਜੀ ਜਾਇਓ ਨਾ, ਇੱਕ ਆਪਾਂ ਦੁਗਾਣਾ ਵੀ ਗਾਉਣਾ। ਦੋਸਤੋ, ਸ਼ਰਾਬ ਇੱਕ ਐਸੀ ਚੀਜ਼ ਹੈ ਅੱਜ ਦੇ ਯੁੱਗ ਦੇ ਵਿੱਚ ਹਰ ਇਨਸਾਨ ਪੀਂਦਾ, ਔਰ ਮੈਨੂੰ ਦੇਖ ਕੇ ਕਈ ਬੰਦੇ ਬੋਤਲ ਖਿੱਚ ਲੈਂਦੇ ਵੀ ਦੀਪ ਆ ਗਿਆ, ਪਤਾ ਨਹੀਂ ਸਾਰੀ ਬੋਤਲ ਇਹੀ ਪੀ ਜਾਊਗਾ। ਪਰ ਮੈਂ ਦੱਸਦਿਆਂ ਵੀ ਮੈਂ ਸ਼ਰਾਬ ਤਕਰੀਬਨ ਨਹੀਂ ਪੀਂਦਾ। ਇਹ ਤਕਰੀਬਨ ਤੋਂ ਭਾਵ ਇਹ ਹੈ ਵੀ ਉਹ ਸਾਹਮਣੇ DC ਸਾਹਿਬ ਅਤੇ SSP ਸਾਹਿਬ ਬੈਠੇ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਮੈਂ ਤਕਰੀਬਨ ਤੋਂ ਭਾਵ ਇਹ ਹੈ ਵੀ ਹੋਇਆ ਕਿਤੇ ਆਏ ਗਏ ਅਤੇ ਮਾੜੀ ਮੋਟੀ ਪੀ ਲਈ, ਔਰ ਆਇਆ ਗਿਆ ਮੇਰੇ ਕੋਲ ਰੋਜ਼ ਹੀ ਰਹਿੰਦਾ। ਦੋਸਤੋ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਮੈਂ ਆਪਣੇ ਢਿੱਡ 'ਚ ਪਹਿਲਾਂ ਹੀ ਕਈਆਂ ਮਰਾਸੀਆਂ ਦਾ ਕੁਸ਼ਤਾ ਮਾਰ ਕੇ ਪਾਇਆ ਹੋਇਆ, ਸੋ ਮੈਂ ਇਸ ਦੁਗਾਣੇ ਦੇ ਵਿੱਚ ਮੈਂਡੋਲਿਨ ਸ਼ਹਿਨਾਈ ਔਰ ਵਿੱਚ ਕੁਛ ਨਾ ਕੁਛ ਕਰਦਾ ਰਹੂੰਗਾ। ਇਹ ਨਾ ਹੋਵੇ ਵੀ ਪ੍ਰੋਗਰਾਮ ਤੋਂ ਬਾਅਦ ਤੁਸੀਂ ਮੇਰਾ ਢਿੱਡ ਪਾੜ ਕੇ ਵਿੱਚੋਂ ਸਾਜ਼ ਕੱਢਣ ਨੂੰ ਫਿਰੋ। ਵੈਰੀ ਗੁੱਡ। ਸੋ ਲਓ, ਮੈਂ ਹਲਕਾ ਹਲਕਾ ਨਾਲ ਆਪਣੇ ਮੂੰਹ ਨਾਲ ਮਿਊਜ਼ਿਕ ਦਿਆਂਗਾ। ਉੱਠਵੀਂ ਇੱਕ ਉੱਠਵੀਂ ਪੱਟਾਂ ਤੋਂ ਮੋਟੀ ਨੀ ਲੱਕ ਲੱਗੇ ਵੰਗ ਵਰਗਾ, ਤੇਰੇ ਰੰਗ ਦਾ ਨਈਆ ਮੁਟਿਆਰੇ ਨੇ ਵਿਸਕੀ ਦੇ ਰੰਗ ਵਰਗਾ। ਇੱਕ ਉੱਠਵੀਂ ਭਜੀਨੇ ਗੁੱਟ ਨੂੰ, ਭਜੀਨੇ ਗੁੱਟ ਨੂੰ ਵਲੇਟਾ ਪਾਇਆ ਨੀ ਉਹ ਮੁੰਡਾ ਵੰਗ ਵਰਗਾ, ਮੈਨੂੰ ਦੂਰੀਆਂ ਤੜਾਵਾਂ ਪਾ ਕੇ ਨੀ ਲੈ ਗਿਆ। ਤੇਰੇ ਹੁਸਨਾਂ ਦੀ ਚਾਦਰ ਕੋਰੀ ਨੇ ਦੱਸ ਕਿਹਦੇ ਅੰਗ ਲੱਕੜੀ, ਤੇਰਾ ਰੂਪ ਚੁਗਲੀਆਂ ਕਰਦਾ ਨਜ਼ਰ ਤੇਰੀ ਦਿਲ ਠੱਗਣੀ, ਜਿਹਨੂੰ ਚੜ੍ਹਦੀ ਉਹ ਜਿਹਨੂੰ ਚੜ੍ਹਦੀ ਕਾਲ ਜੇ ਲੜਦੀ ਸੁਭਾ ਤੇਰਾ ਭੰਗ ਵਰਗਾ, ਤੇਰੇ ਰੰਗ ਦਾ ਨਈਆ ਮੁਟਿਆਰੇ ਨੇ ਵਿਸਕੀ ਦੇ ਰੰਗ ਵਰਗਾ। ਇੱਕ ਉੱਠਵੀਂ ਤੇਰੇ ਲੱਕ ਦਾ ਚਾਦਰਾ ਕਾਲਾ ਬੇਗੋਰੀਆਂ ਦੀ ਜਾਨ ਕੱਢਦਾ, ਲੜ ਪੱਗ ਦਾ ਝਾਤੀਆਂ ਮਾਰੇ ਵੇ ਲੱਗਦਾ ਸਿਆਣ ਕੱਢਦਾ, ਗੋਰੇ ਰੰਗ ਤੇ ਮਾਰਦਾ ਡਾਕੇ ਤੇ ਲੱਗਦਾ ਮਲੰਗ ਵਰਗਾ, ਜਿਹਨੇ ਗੁੱਟ ਨੂੰ ਜਦੋਂ ਨਿਕਲੇ ਦੰਦਾਸਾ ਮੜ ਕੇ ਨੀ ਆਸ਼ਕਾਂ ਦੀ ਹਿੱਕ ਮੱਚਦੀ, ਨੀ ਤੂੰ ਧਰਤੀ ਫੂਕਦੀ ਜਾਵੇਂ ਤੇ ਹੁਣ ਨਹੀਂਓ ਜਿੰਦ ਬਚਦੀ, ਨਹੀਂਓ ਰੱਬ ਤੋਂ ਨਹੀਂਓ ਰੱਬ ਤੋਂ ਦੁਬਾਰਾ ਬਣਨਾ ਨੀ ਅੰਗ ਤੇਰੇ ਅੰਗ ਵਰਗਾ, ਤੇਰੇ ਰੰਗ ਦਾ ਨਈਆ ਮੁਟਿਆਰੇ ਨੀ ਬਿਸਗੀ ਦੇ ਰੰਗ ਵਰਗਾ। ਇੱਕ ਉੱਠਵੀਂ ਉਤੋਂ ਮੀਸਣਾ ਅੰਦਰ ਤੋਂ ਡਾਕੂ ਕੁਵਾਰੀਆਂ ਦਾ ਦਿਲ ਲੁੱਟਦਾ, ਤੇਰੀ ਬੋਲੀ ਵਿੱਚ ਮਿੱਠੀਆਂ ਨੇ ਛੁਰੀਆਂ ਤੂੰ ਗੱਲਾਂ ਨਾਲ ਮਾਰ ਸੁੱਟਦਾ, ਕੋਈ ਰੰਗ ਨਾ ਦਿਸੇ ਰਾਏ ਕੋਟੀ ਵੇ ਤੇਰੇ ਰੰਗੇ ਰੰਗ ਵਰਗਾ, ਜਿਹਨੇ ਗੁੱਟ ਨੂੰ ਜਿਹਨੇ ਗੁੱਟ ਨੂੰ ਉੱਠਵੀ ਜਿਹਨੇ ਗੁੱਟ ਨੂੰ ਉੱਠਵੀ ਜਿਹਨੇ ਬਈ ਦੋਸਤੋ ਬਈ ਮੇਰੀ ਗੱਲ ਸੁਣੋ, ਮੈਂ ਤੁਹਾਡੀਆਂ ਸਾਰਿਆਂ ਦੀਆਂ ਆਵਾਜ਼ਾਂ ਸੁਣ ਰਿਹਾ, ਮੈਨੂੰ ਸੁਣਦਾ, ਮੈਂ ਬੋਲਾ ਨਹੀਂ ਗਾ, ਤੁਹਾਡੀ ਲੁੰਗੀ ਵੀ ਸੁਣ ਲਈ, ਬਾਬਾ ਵੇ ਕਲਾਮ ਰੋਡ ਵੀ ਮੈਂ ਸੁਣ ਲਿਆ। ਪਰ ਮੈਂ ਇੱਕ ਗੱਲ ਦੱਸਦਿਆਂ ਵੀ ਨਵੇਂ ਗੀਤ ਪੁਰਾਣਾ ਠੀਕ ਹੈ ਵੀ ਤੁਸੀਂ ਸੁਣਿਆ, ਬਹੁਤ ਬਹੁਤ ਸ਼ੁਕਰੀਆ, ਨਵੇਂ ਗੀਤ ਗਾਉਣ ਦੇ ਵਿੱਚ ਸਾਨੂੰ ਵੀ ਲੁਤਫ ਆਊਗਾ ਔਰ ਤੁਹਾਨੂੰ ਸੁਣਨ ਦੇ ਵਿੱਚ ਵੀ ਬੜਾ ਲੁਤਫ ਆਊਗਾ। ਔਰ ਮੈਨੂੰ ਇੱਕ ਗੱਲ ਯਾਦ ਆ ਗਈ ਇਸ ਗੱਲ ਤੋਂ, ਇੱਕ ਵਾਰੀ ਮੈਂ ਲੁਧਿਆਣਿਓਂ ਦਿੱਲੀ ਜਾ ਰਿਹਾ ਸੀਗਾ, ਜਾ ਕਾਹਦਾ ਰਿਹਾ ਸੀ, ਹਲੇ ਤਾਂ ਜਾਣ ਨੂੰ ਫਿਰਦਾ ਸੀ, ਗੱਡੀ ਪਲੇਟਫਾਰਮ 'ਤੇ ਖੜ੍ਹੀ ਸੀ, ਮੇਰੇ ਨਾਲ ਇੱਕ ਸੱਜਣ ਬੈਠੇ ਸੀ, ਇੱਕ ਅਖਬਾਰ ਵਾਲਾ ਆਇਆ ਔਰ ਆ ਕੇ ਕਹਿਣ ਲੱਗਿਆ ਹਿੰਦ ਸਮਾਚਾਰ ਅਕਾਲੀ ਪੱਤਰਿਕਾ ਅਜੀਤ ਵੀਰ ਭਾਰਤ ਮਲਾਪ ਵਗੈਰਾ ਵਗੈਰਾ ਅਖਬਾਰ,
ਉਹ ਵਿਚਾਰਾ ਅੱਧਾ ਘੰਟਾ ਸੰਘ ਪੜਦਾ ਰਿਹਾ ਔਰ ਭਾਈ ਸਾਹਿਬ ਮੇਰੇ ਸਾਹਮਣੇ ਬੈਠੇ ਰਹੇ ਔਰ ਝਾਕਦੇ ਰਹੇ। ਜਦੋਂ ਗੱਡੀ ਚੱਲਣ ਨੂੰ ਯਾਨੀ ਉਹਨੇ ਸੀਟੀ ਮਾਰੀ ਛੁਕੂੰ ਛੁਕੂੰ ਮਾੜੀ ਮੋਟੀ ਹੋਈ, ਗੱਡੀ ਪਲੇਟਫਾਰਮ ਤੋਂ ਤੁਰਨ ਲੱਗੀ ਤਾਂ ਭਾਈ ਸਾਹਿਬ ਨੇ ਜੇਬ 'ਚ ਚੁਆਨੀ ਕੱਢ ਕੇ ਚੀਚਿਉਂ ਸਾਹਮਣੇ ਸਿੱਟ ਦਿੱਤੀ ਅਤੇ ਉਹ ਅਖਬਾਰਾਂ ਵਾਲੇ ਨੂੰ ਕਹਿਣ ਲੱਗੇ ਆ ਇੱਕ ਮੈਨੂੰ ਹਿੰਦ ਸਮਾਚਾਰ ਦੇ ਜਾਓ। ਉਹ ਤਾਂ ਉਹਨੇ ਚੁਆਨੀ ਚੁੱਕੀ ਅਤੇ ਅਖਬਾਰ ਪਟੱਕ ਦੇਣੇ ਅੰਦਰ ਸਿੱਟ ਦਿੱਤਾ। ਜਦੋਂ ਗੱਡੀ ਚੱਲੀ ਮੈਂ ਭਾਈ ਸਾਹਿਬ ਨੂੰ ਮੁਖਾਤਬ ਹੋਇਆ, ਮੈਂ ਕਿਹਾ ਹਜ਼ੂਰ ਅਰਜ਼ ਇਹ ਹੈ ਵੀ ਉਹ ਅੱਧੇ ਘੰਟੇ ਤੋਂ ਰੌਲਾ ਪਾ ਰਿਹਾ ਸੀ, ਤੁਸੀਂ ਅਖਬਾਰ ਉਦੋਂ ਹੀ ਲੈਣੀ ਸੀ ਜਦੋਂ ਗੱਡੀ ਚੱਲਣ ਲੱਗੀ। ਉਹ ਕਹਿੰਦੇ ਗੱਲ ਇਹ ਹੈ ਭਾਈ ਸਾਹਿਬ, ਅਸੀਂ ਵਪਾਰੀ ਪੁੱਤਰ ਹੈ, ਮੇਰੇ ਕੋਲ ਸੀਗੀ ਚੁਆਨੀ ਖੋਟੀ ਅਤੇ ਇਸ ਲਈ ਮੈਂ ਉਦੋਂ ਸੁੱਟੀ ਜਦੋਂ ਗੱਡੀ ਚੱਲਣ ਲੱਗੀ। ਅਤੇ ਉਹ ਗੱਲ ਇਹ ਸੀ ਵੀ ਅਖਬਾਰਾਂ ਵਾਲਾ ਜਨਾਬ ਉਦੋਂ ਵੀ ਹਜ਼ਰਤ ਨਿਕਲਿਆ ਜਦੋਂ ਭਾਈ ਸਾਹਿਬ ਨੇ ਅਖਬਾਰ ਚੁੱਕਿਆ, ਉਦੋਂ 2 ਤਰੀਕ ਸੀ, ਉਹ ਪਿਛਲੀ 30 ਦਾ ਦੇ ਗਿਆ ਉਹਨਾਂ ਨੂੰ। ਲਓ ਜੀ, ਬਹੁਤ ਬਹੁਤ ਸ਼ੁਕਰੀਆ, ਬੜੇ ਖੁਸ਼ ਨਜ਼ਰ ਆ ਰਹੇ ਹੋ ਤੁਸੀਂ ਸਾਰੇ। ਅਰਜ਼ ਹੈ ਵੀ ਹੁਣ ਤੱਕ ਧਾਰਮਿਕ ਗੀਤ ਵੀ ਹੋਇਆ, ਕਾਫੀ ਜਗਮੋਹਨ ਜੀ ਨੇ ਬਹੁਤ ਕੁਛ ਸੁਣਾਇਆ ਔਰ ਮੈਂ ਵੀ ਸੁਣਾਇਆ ਔਰ ਡਿਊਟ ਵੀ ਹੋਏ, ਲੇਕਿਨ ਕੁਝ ਲੋਕਾਂ ਦੀਆਂ ਫਰਮਾਇਸ਼ਾਂ ਨੇ ਕਹਿੰਦੇ ਹੁਣ ਤੱਕ ਛੜਿਆਂ ਦਾ ਗੀਤ ਨਹੀਂ ਹੋਇਆ। ਛੜਾ ਲਫ਼ਜ਼ ਕੋਈ ਮਾੜਾ ਨਹੀਂ ਹੁੰਦਾ, ਛੜੇ ਤੋਂ ਮੁਰਾਦ ਆ ਵੀ ਜਿਹਦਾ ਵਿਆਹ ਨਾ ਹੋਇਆ ਹੋਵੇ, ਅੰਗਰੇਜ਼ੀ 'ਚ ਆਪਾਂ ਉਹਨੂੰ ਯਾਨੀ ਬੈਚਲਰ ਕਹਿ ਲਈਦਾ, ਛੜਾ ਥੋੜ੍ਹਾ ਬਹੁਤਾ ਹੋਰ ਤਰ੍ਹਾਂ ਦਾ ਲੱਗਦਾ। ਤਾਂ ਜਿੰਨੇ ਛੜੇ ਬੈਠੇ ਨੇ ਉਹ ਆਪਣੀਆਂ ਆਪਣੀਆਂ ਮੁੱਛਾਂ ਨੂੰ ਵੱਟ ਦੇ ਲਓ, ਜਿਨ੍ਹਾਂ ਦੀਆਂ ਆਪਣੀ ਨਹੀਂ ਉਹ ਗੁਆਂਢੀ ਦੀ ਮੁੱਛਾਂ ਨੂੰ ਵੱਟ ਦੇ ਲਓ। ਸੋ ਮੈਂ ਦੱਸਦਿਆਂ, ਬਾਰੀ ਵੈਸੇ ਵਿੱਚ ਟਰਾਂਸਪੋਰਟ ਦੇ ਮਹਿਕਮੇ ਦੀ ਵੀ ਆਉਂਦੀ ਹੈ, ਤਾਂ ਤੁਹਾਨੂੰ ਪਤਾ ਟਰਾਂਸਪੋਰਟ ਦਾ ਮਹਿਕਮਾ ਬੜਾ ਆਸ਼ਿਕ ਮਜ਼ਾਜ ਹੈ, ਉਹਨਾਂ ਨੇ ਸ਼ੇਰੋ ਸ਼ਾਇਰੀ ਬੜੀ ਫਿੱਟ ਕੀਤੀ ਹੁੰਦੀ ਹੈ ਬੱਸਾਂ ਅਤੇ ਟਰੱਕਾਂ 'ਤੇ। ਕਈਆਂ ਨੇ ਤਾਂ ਲਿਖਿਆ ਹੁੰਦਾ, ਖੁਸ਼ ਰਹੋ ਅਹਲੇ ਚਮਨ ਹਮ ਤੋ ਸਫ਼ਰ ਕਰਤੇ ਹੈ, ਸਵਾਰੀ ਆਪਣੇ ਸਮਾਨ ਕੀ ਖੁਦ ਜ਼ਿੰਮੇਵਾਰ ਹੈ। ਤੋ ਕਈਆਂ ਨੇ ਤਾਂ ਲਿਖਿਆ ਹੁੰਦਾ, ਚੱਲ ਬਿੱਲੋ ਤੇਰਾ ਰੱਬ ਰਾਖਾ, ਘਰ ਭਾਵੇਂ ਜਨਾਨੀ ਨੂੰ ਕਦੇ ਬਿੱਲੋ ਕਿਹਾ ਨਾ ਹੋਵੇ। ਸੋ ਮੈਨੂੰ ਚੰਗੀ ਤਰ੍ਹਾਂ ਯਾਦ ਆ ਵੀ ਇੱਕ ਵਾਰੀ ਮੈਂ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ, ਕਈ ਬੰਦੇ ਬੰਦਾ ਕੁ ਬੰਦਾ ਵੀ ਨਹੀਂ ਦੇਖਦੇ, ਉਹ ਕੰਡਕਟਰ ਸੀਗਾ ਇੱਕ, ਤਾਂ ਇੱਕ ਭਾਈ ਸਾਹਿਬ ਨੇ ਕਿਤੇ ਬਾਹਰ ਬਾਂਹ ਕੱਢੀ ਹੋਈ ਸੀ, ਹਵਾ ਖਾ ਰਹੇ ਸੀ। ਉਹ ਕਹਿਣ ਲੱਗੇ, ਗੱਲ ਸੁਣੋ ਭਾਈ ਸਾਹਿਬ, ਤੁਸੀਂ ਬੱਸ ਦੇ ਵਿੱਚੋਂ ਆਪਣੇ ਜਿਸਮ ਦਾ ਕੋਈ ਹਿੱਸਾ ਬਾਹਰ ਨਹੀਂ ਕੱਢ ਸਕਦੇ, ਜਗ੍ਹਾ ਜਗ੍ਹਾ ਲਿਖਿਆ ਹੋਇਆ, ਬੱਸਾਂ 'ਚ ਲਿਖਿਆ ਹੋਇਆ, ਅੱਡੇ 'ਤੇ ਵੀ ਲਿਖਿਆ ਹੋਇਆ। ਉਹ ਭਾਈ ਸਾਹਿਬ ਬੜੇ ਹਾਜ਼ਰ ਜਵਾਬ ਸੀ, ਕਹਿੰਦੇ ਗੱਲ ਇਹ ਵੀ ਜੋ ਕੁਛ ਲਿਖਿਆ ਹੁੰਦਾ ਜੀ ਤੁਸੀਂ ਉੱਦਾਂ ਹੀ ਕਰਦੇ ਹੋ? ਕਹਿੰਦਾ ਆਹੋ। ਜੋ ਅੱਡੇ 'ਤੇ ਲਿਖਿਆ ਉਵੇਂ ਕਰਦੇ ਹੋ? ਕਹਿੰਦਾ ਆਹੋ। ਜੋ ਬੱਸ 'ਚ ਲਿਖਿਆ ਤੁਸੀਂ ਵੀ ਉੱਦਾਂ ਹੀ ਕਰਦੇ ਹੋ? ਕਹਿੰਦਾ ਹਾਂਜੀ। ਉਹ ਕਹਿੰਦਾ ਗੱਲ ਇਹ ਵੀ ਜਗ੍ਹਾ ਜਗ੍ਹਾ ਲਿਖਿਆ ਵੀ ਲੂਪ ਲਵਾਓ, ਤੁਸੀਂ ਲਵਾਇਆ ਹੋਇਆ? ਸੋ ਲਓ, ਛੜਿਆਂ ਦੀ ਬੱਸ, ਕੁਝ ਛੜਿਆਂ ਨੇ ਰਲ ਕੇ ਬੱਸ ਕਿਰਾਏ ਦੇ ਉੱਤੇ ਲਈ ਹੈ, ਕਿਵੇਂ ਉਹ ਜਾ ਰਹੇ, ਉਹਨਾਂ ਨੂੰ ਰਾਹ 'ਚ ਕੀ ਟੱਕਰਦਾ? ਓ ਬੱਸ ਛੜੀਆਂ ਬਈ, ਬੱਸ ਛੜੀਆਂ ਕਿਰਾਏ ਉੱਤੇ ਲੈ ਲਈ, ਡਰਾਈਵਰ ਵੀ ਛੜਾ ਲੱਗਿਆ, ਆਖੇ ਛੜਿਓ, ਆਖੇ ਛੜਿਓ, ਜਿੱਥੇ ਵੀ ਆਈਆਂ ਕੁੜੀਆਂ, ਆਖੇ ਛੜਿਓ, ਆਖੇ ਛੜਿਓ, ਜਿੱਥੇ ਵੀ ਆਈਆਂ ਕੁੜੀਆਂ, ਬਰੇਕਾਂ ਉੱਤੇ ਲਾ ਦਿਆਂਗਾ, ਬੱਸ ਚੱਲ ਪਈ, ਬੱਸ ਚੱਲ ਪਈ, ਪਰ ਜੋ ਨਾਲ ਛੜਿਆਂ ਤੇ ਕਈ ਵਿੱਚ ਲੂਲੇ ਲੰਗੜੇ, ਕਾਣੇ ਗੰਜੇ ਵੀ, ਕਾਣੇ ਗੰਜੇ ਵੀ, ਸੁੱਕੇ ਤੇ ਵਿੱਚ ਮੋਟੇ, ਕਾਣੇ ਗੰਜੇ ਵੀ, ਕਾਣੇ ਗੰਜੇ ਵੀ, ਸੁੱਕੇ ਤੇ ਵਿੱਚ ਮੋਟੇ, ਵਰਾਇਟੀ ਪੂਰੀ ਛੜਿਆਂ ਦੀ, ਲੁਧਿਆਣਿਓ, ਲੱਗੀਆਂ ਬਰੇਕਾਂ ਕੱਸ ਕੇ, ਛੜੇ ਨੱਚ ਪਏ, ਛੜੇ ਨੱਚ ਪਏ ਕੇ ਆਈਆਂ ਅੱਗੇ ਕੁੜੀਆਂ, ਛੜੇ ਨੱਚ ਪਏ, ਛੜੇ ਨੱਚ ਪਏ ਕੇ ਆਈਆਂ ਅੱਗੇ ਕੁੜੀਆਂ, ਡਰਾਈਵਰ ਸੀ ਉਤਰ ਗਿਆ ਇੱਕ ਬੀਬੀ ਕੋਲ, ਉਹ ਇੱਕ ਬੀਬੀ ਕੋਲ ਜਾ ਕੇ ਖਲੋ ਗਿਆ ਤੇ ਛੜੇ ਸਾਰੇ ਲਾਗੇ ਆ ਗਏ, ਹੋ ਜਾਓ ਦੌੜ ਜਾਓ, ਜਾਓ ਦੌੜ ਜਾਓ, ਡਰਾਈਵਰ ਨੇ ਆਖਿਆ, ਜਾਓ ਦੌੜ ਜਾਓ, ਜਾਓ ਦੌੜ ਜਾਓ, ਡਰਾਈਵਰ ਨੇ ਆਖਿਆ, ਓਏ ਇਹ ਤਾਂ ਮੇਰੀ ਭੂਆ ਲੱਗਦੀ, ਬੱਸ ਚੱਲ ਪਈ, ਬੱਸ ਚੱਲ ਪਈ, ਆਈ ਜਾ ਪਗਵਾੜੇ, ਸੀਟੀ ਮਾਰ
पर एक छड़े ने हो बस खड़ गई, बस खड़ गई, बस खड़ गई, ओ छड़ा चट बोलिया, बस खड़ गई, बस खड़ गई, ओ छड़ा चट बोलिया के ओस पासे वेखो अन्ने ओ जान परियां, ओ जान परियां तू सानू ना लभियां, बेटे मुंह कौड़ डोड़ियो छड़े उतरे, छड़े उतरे ते केरा पाके आख दे, छड़े उतरे, छड़े उतरे ते केरा पाके आख देनी बीबे उबिया कर लो सबे हसियां, ओ सबे हसियां, ओ मोटी वाज कट के बई, पोता सारे खुसरे सी ही बस चल पई, बस चल पीते होए शर्मिंदे, बस चल पई, बस चल पई ते होए शर्मिंदे के नीमी पली चढ़े आने छोनी लंग के छौनी लंघ के, बई छौनी लंघ के जलंधर शहर आ गया ते अगे वेखी मेम आमदी ही देले अड़के, देले अड़के ड्राइवर वेखे, देले अड़के, देले अड़के ड्राइवर वेखे ते खंबे विच बस बज गई छड़े जख्मी, हाय छड़े जख्मी, ओ छड़े जख्मी कई सन हो गए ड्राइवर दा नक पिसिया वे लोका चुकिया, लोका चुकिया पचाया हस्पताल सी, लोका चुकिया, लोका चुकिया पचाया हस्पताल सी ते पट्टिया सी होन लगिया उथे वेखिया, ओ उथे वेखिया, वही उथे वेखिया सी गोरिया नरसा ते छड़िया नू पीड़ा पुड़िया राजी होके, राजी होके अंबर सर पुज गए, राजी होके, राजी होके अंबर सर पुज गए, ओ गुप्पिया दी पाल कर दे इक छड़े नू, हाँ इक छड़े नू, बई इक छड़े नू बुलाया इक कुड़ी ने ते कुड़ी वाल सारे तुर पे कुड़ी आख दी, कुड़ी आख दी बंबई तो मैं आई, कुड़ी आख दी, कुड़ी आख दी बंबई तो मैं आई ते मेरे नाल होर कुड़ियां तुसी छड़े हो, तुसी छड़े हो मैं चंगी तरह जान दी करा दूं शादी सारियां दी पार फाट को, पार फाट को मकान के आ गया, पार फाट को, पार फाट को मकान इक आ गया ते छड़े सारे उठे बाड़ ले बूहा मारिया, ओ बूहा मारिया, वही बूहा मारिया ते चंद्रा भी ठोकिया ते टेलीफोन बेरी पड़ के हो केंदी कर दियो, केंदी कर दियो किसे खाली सारे, केंदी कर दियो, केंदी कर दियो किसे खाली सारे, नहीं ता मैं पुलिस सद लूं डाकू दस के, हाय डाकू दस के, दे डाकू दस के लवावा हाथ कड़िया ते जेल च पुचा देवांगी जे कोई हिलिया, जे कोई हिलिया ते मार दे मां गोली, जे कोई हिलिया, जे कोई हिलिया ते मार दे मां गोली, ए मेरा पिस्तौल वेख लो छड़े डर गए, ओ छड़े डर गए, वे छड़े डर गए ते किसे खाली कर गए, तुर गए सलाम करके भई कुड़ी आख दी, कुड़ी आख दी मैं नहीं जे इत्थे लभना, कुड़ी आख दी, कुड़ी आख दी मैं नहीं जे इत्थे लभना, ए कमरा ए होटल दा छड़ियो, छड़ियो तू दौड़ जाओ शुगल फेर ना इत्थे पड़ियो, ਹਾਜ਼ਰੀਨ ਪੰਜਾਬ ਦੀਆਂ ਸ਼ੁੱਧ ਲੋਕ ਗਾਥਾਵਾਂ ਦੇ ਵਿੱਚੋਂ ਜਗਮੋਹਨ ਜੀ ਤੁਹਾਨੂੰ ਮਿਰਜ਼ਾ ਸਾਹਿਬਾਂ ਸੁਣਾਉਣ ਜਾ ਰਹੇ ਨੇ। ਮੇਰੇ ਕੋਲ ਬਹੁਤ ਸਾਰੇ ਮੰਚਲੇ ਨੌਜਵਾਨਾਂ ਦੀਆਂ ਕੁਝ ਚਿੱਠਾਂ ਆਈਆਂ ਨੇ, ਉਹਨਾਂ ਨੇ ਕੂਟ ਪਟਾਂਗ ਜੇ ਗੀਤ ਵੀ ਲਿਖੇ ਨੇ। ਮੈਂ ਦੱਸਦਿਆਂ ਹਮੇਸ਼ਾ ਚੰਗੇ ਗੀਤ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ। ਸੋ ਜਗਮੋਹਨ ਜੀ ਨੇ ਮਿਰਜ਼ਾ ਜਦੋਂ ਅਸੀਂ ਪਿੱਛੇ ਜੇ ਕੈਨੇਡਾ ਅਮੈਰੀਕਾ ਔਰ ਯੂਰਪ ਦੇ ਟੂਰ 'ਤੇ ਗਏ ਹਾਂ,
ਉੱਥੇ ਵੀ ਜਦੋਂ ਸੁਣਾਇਆ ਬੜੀ ਬੁਲੰਦ ਆਵਾਜ਼ ਨਾਲ ਉਹਨਾਂ ਨੇ ਮਿਰਜ਼ਾ ਗਾ ਕੇ, ਕਈ ਵਾਰੀ ਤਾਂ ਉਹਨਾਂ ਨੇ ਚਿੱਟੀ ਚਮੜੀ ਨੂੰ ਵੀ ਵਕਤ ਪਾਇਆ। ਔਰ ਮੈਂ ਇੱਕ ਗੱਲ ਦੱਸਦਿਆਂ ਵੀ ਮਿਰਜ਼ਾ ਉਹ ਜਿਵੇਂ ਗੀਤ ਨੂੰ ਗੀਤ ਬਣ ਕੇ ਗਾਉਂਦੇ ਨੇ, ਉੱਥੇ ਦੇ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਮਿਰਜ਼ਾ ਮਰਨ ਲੱਗਿਆ ਆਪ ਇੰਨਾ ਔਖਾ ਹੀ ਨਹੀਂ ਹੋਇਆ ਜਿੰਨਾ ਜਗਮੋਹਨ ਨੂੰ ਔਖਾ ਕਰ ਗਿਆ। ਪੇਸ਼ੇ ਖਿਦਮਤ ਹੈ ਪੰਜਾਬ ਦੀ ਸ਼ੁੱਧ ਲੋਕ ਗਾਥਾ ਮਿਰਜ਼ਾ ਸਾਹਿਬਾਂ। ਘਰੋਂ ਜਾਂਦੇ ਮਿਰਜ਼ੇ ਨੂੰ ਮਿਰਜ਼ੇ ਦਾ ਬਾਪ ਜੱਟ ਵੰਝਰ ਰੋਕ ਕੇ ਕੀ ਕਹਿੰਦਾ ਹੈ, ਸ਼ੁਕਰੀਆ। ਤੁਸੀਂ ਬੜੇ ਅੱਛੇ ਢੰਗ ਦੇ ਨਾਲ ਪ੍ਰੋਗਰਾਮ ਸਾਰਾ ਸੁਣਿਆ। ਮੈਂ ਨਹੀਂ ਚਾਹੁੰਦੀ ਕਿ ਕਿਸੇ ਦੀ ਫਰਮਾਇਸ਼ ਰਹਿ ਜਾਵੇ ਅਤੇ ਤੁਸੀਂ ਘਰ ਜਾ ਕੇ ਸਾਨੂੰ ਗਾਣਾ ਹੀ ਕੱਢੋ। ਸੋ ਤੁਹਾਡੇ ਸਾਹਮਣੇ ਉਹੀ ਫਰਮਾਇਸ਼ ਦੇ ਆਈਟਮ ਪੇਸ਼ ਕਰ ਰਹੀ ਹਾਂ। ਉਹ ਢੋਲ ਮੇਰੀਆਂ ਲੂੰਗੀ ਉਹ ਰੱਤੀ ਤੇਰੀ, ਉਹ ਢੋਲ ਮੇਰੀਆਂ ਲੂੰਗੀ ਵਿੱਚ ਪਵਾਨੀਆਂ ਮੈਂ ਪੱਟਦੀਆਂ ਵੇ ਦੋਰਾਂ, ਵੇ ਕੋਈ ਆਉਂਦਾ ਆਉਂਦਾ ਅੱਖੋਂ ਓਲੇ ਹੋ ਗਿਆ, ਹਾਏ ਮੈਂ ਤੋ ਪਛਾਣ ਦੀਆਂ ਤੋਰਾਂ, ਰੱਤੀ ਤੇਰੀ ਉਹ ਢੋਲ ਮੇਰਿਆ ਲੂੰਗੀ ਓਏ, ਰੱਤੀ ਤੇਰੀ ਉਹ ਢੋਲ ਮੇਰਿਆ ਤੇਰੀ ਉਹ ਢੋਲ ਮੇਰਿਆ ਲੂੰਗੀ ਹੋ ਹੋ ਮੁੱਦਤ ਹੋ ਗਈ ਮਹਿਰਮਾਨਾ ਮੁੱਖ ਵਿਖਾਇਆ, ਨਿੱਤ ਨਿਮਾਣੀ ਜਿੰਦ ਨੂੰ ਤੂੰ ਲਾਰਾ ਲਾਇਆ, ਬੇਬਾਗੀ ਕੋਇਲਾ ਬੋਲੀਆਂ ਨਾ ਤਾਂ ਕੁਰ ਲਾਇਆ, ਸੌਣ ਮਹੀਨਾ ਆ ਗਿਆ ਮਾਹੀ ਨਾ ਆਇਆ, ਅਲਫ ਅੱਖਾਂ ਦਮਾ ਦਿਆ ਲੋਬੀ ਆਵੇ ਹਾਂ ਤੇ ਸਾ
ਸਾਡੇ ਘਰ ਅੰਦਰ ਕਾਦੀ ਥੋੜ ਸੱਜਣਾ ਆਸਰੇ ਗਿਆ ਏ ਛੋੜ ਸੱਜਣਾ ਓ ਰੱਤੀ ਤੇਰੀ ਓ ਢੋਲ ਮੇਰਿਆ ਲੂੰਗੀ ਵਿੱਚ ਪਵਾਨੀਆਂ ਮੈਂ ਪੱਟਦੀਆਂ ਵੇ ਡੋਰਾਂ ਵੇ ਕੋਈ ਆਉਂਦਾ ਆਉਂਦਾ ਅੱਖੋਂ ਓਲੇ ਹੋ ਗਿਆ ਵੇ ਮੈਂ ਦੂਰ ਤੋਂ ਪਛਾਣਦੀਆਂ ਥੋਰਾਂ ਰੱਤੀ ਤੇਰੀ ਓ ਢੋਲ ਮੇਰਿਆ ਲੂੰਗੀ ਓਏ ਰੱਤੀ ਤੇਰੀ ਓ ਢੋਲ ਮੇਰਿਆ ਰੱਤੀ ਤੇਰੀ ਓ ਢੋਲ ਮੇਰਿਆ ਲੂੰਗੀ ਹੋ ਪਾਪਾ ਥੱਕੀ ਔਂਸੀਆਂ ਤੱਕ ਤੱਕੇ ਰਾਵਾਂ ਪਾਪਾ ਥੱਕੀ ਔਂਸੀਆਂ ਤੱਕ ਤੱਕੇ ਰਾਵਾਂ ਕਿਧਰੇ ਵੀ ਨਾ ਲੱਭਦਾ ਤੇਰਾ ਸਿਰ ਨਾਵਾਂ ਮੈਂ ਹੰਝੂ ਪੀਵਾਂ ਹਾਣੀਆਂ ਤੇ ਝੋਰੇ ਖਾਵਾਂ ਚੋਰੇ ਵਾਧੇ ਜਾਮਦੇ ਮੈਂ ਮੁੱਕਦੀ ਜਾਵਾਂ ਤੈਨੂੰ ਖਬਰ ਕੀ ਏ ਚੰਨਾ ਬਾਜ ਤੇਰੇ ਹਾਂ ਤੇ ਜ਼ਹਿਰ ਜ਼ਿੰਦਗੀ ਦਾ ਕਿਵੇਂ ਪੀ ਰਹੀਆਂ ਉਹਨਾਂ ਵਾਦਿਆਂ ਆਸਰੇ ਜੀ ਰਹੀਆਂ ਉਹ ਰੱਤੀ ਤੇਰੀ ਓ ਢੋਲ ਮੇਰਿਆ ਲੂੰਗੀ ਵਿੱਚ ਪਵਾਨੀਆਂ ਮੈਂ ਪੱਟਦੀਆਂ ਵੇ ਡੋਰਾਂ ਵੇ ਕੋਈ ਆਉਂਦਾ ਆਉਂਦਾ ਅੱਖੋਂ ਓਲੇ ਹੋ ਗਿਆ ਹਾਏ ਮੈਂ ਦੂਰ ਤੋਂ ਪਛਾਣਦੀਆਂ ਤੋਰਾਂ ਰੱਤੀ ਤੇਰੀ ਓ ਢੋਲ ਮੇਰਿਆ ਲੂੰਗੀ ਓਏ ਰੱਤੀ ਤੇਰੀ ਓ ਢੋਲ ਮੇਰਿਆ ਥੈਂਕ ਯੂ ਵੈਰੀ ਮੱਚ ਤੁਸੀਂ ਬੇਹੱਦ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ ਮੈਂ ਤੁਹਾਡੀ ਬੇਹੱਦ ਸ਼ੁਕਰਗੁਜ਼ਾਰ ਹਾਂ ਸ਼ੁਕਰਗੁਜ਼ਾਰ ਤਾਂ ਮੈਂ ਵੀ ਹਾਂ ਤੁਹਾਡਾ ਹੌਸਲਾ ਅਫਜ਼ਾਈ ਮੇਰੀ ਵੀ ਬੜੀ ਕੀਤੀ ਹੈ ਦੋਸਤੋ ਬੜੇ ਅੱਛੇ ਢੰਗ ਨਾਲ ਤੁਸੀਂ ਪ੍ਰੋਗਰਾਮ ਸੁਣਿਆ ਅੱਜ ਦਾ ਇਹ ਰੰਗਾ ਰੰਗ ਦਾ ਪ੍ਰੋਗਰਾਮ ਖਤਮ ਹੋਣ ਨੂੰ ਜਾ ਰਿਹਾ ਹੈ ਔਰ ਇਸ ਤੋਂ ਪਹਿਲਾਂ ਕਿ ਪ੍ਰੋਗਰਾਮ ਖਤਮ ਹੋਵੇ ਮੈਂ ਜਗਮੋਹਨ ਜੀ ਅਤੇ ਸਾਡੇ ਸਾਰੇ ਸਾਥੀ ਔਰ ਸਾਡੇ ਢੋਲਕਾਂ ਵਾਲੇ ਤੁਹਾਨੂੰ ਪਤਾ ਜਿਹੜੇ ਘਰੋਂ ਹੀ ਮਰੇ ਹੋਏ ਬੱਕਰੇ 'ਚ ਜਾਨ ਪਾ ਕੇ ਲਿਆਏ ਨੇ ਉਹ ਵੀ ਉਹਨਾਂ ਦੇ ਜਿਹੜਾ ਹੱਥ ਦੇਖਣਾ ਹੈ ਅਤੇ ਰੰਗ ਤੋਂ ਕੁਝ ਬੋਲੀਆਂ ਗਿੱਧਾ ਵਗੈਰਾ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹੈ ਤਾਂ ਲਓ ਮੈਂ ਵੀ ਆਪਣੇ ਢਿੱਡ 'ਚੋਂ ਦੋ ਚਾਰ ਸਾਜ਼ ਕੱਢਣ ਲੱਗਿਆਂ ਲਗੋਜ਼ੇ ਵਗੈਰਾ ਫੈਮਿਲੀ ਪਲੈਨਿੰਗ 'ਤੇ ਸਿੱਟ ਰਹੇ ਹਾਂ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਬੋੜੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਬੋੜੇ ਬੋੜੇ ਦੀ ਕਿਨਾਰ ਸੁਣੀ ਦੀ ਜਵਾਕ ਜਮਾਉਂਦੀ ਜੋੜੇ ਬੋੜੇ ਦੀ ਕਿਨਾਰ ਸੁਣੀ ਦੀ ਜਵਾਕ ਜਮਾਉਂਦੀ ਜੋੜੇ ਬਈ 12-13 ਛੱਤ 'ਤੇ ਚੜ ਗਏ ਬਾਰਾਂ ਤੇਰਾ ਛੱਤ 'ਤੇ ਚੜ ਗਏ ਛੱਤ 'ਤੇ ਟੁੱਟ ਗਏ ਤੋੜੇ ਸਾਡੇ ਲੀਡਰ ਸਭ ਨੂੰ ਆਖਣ ਜਵਾਕ ਜਮਾਓ ਤੋੜੇ ਜੈ ਕੁਰੇ ਬਸ ਕਰਨੀ ਹੋਰ ਲਿਆ ਨਾ ਲੋੜ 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 ਜੈ ਕੁਰੇ ਬਸ ਕਰਨੀ ਬਈ
K.deep ji, zara main bari barsi khatran wali boli sunawa tuhanu. Haan, sunao zarur. Bhai bari barsi khatne nu kalya. Achha, mude aaya si oh. Te khat khat ke liya da pita. Ni mahi mera nikka jiya. Aa hale nikka jiya. Ni mahi mera nikka jiya. La. ते मैं खिच के बराबर की तारे माही मेरा निकाल दिया खिच के बराबर की तारे माही मेरा निकाल दिया खिच के बराबर की तारे माही मेरा निकाल दिया खिच के बराबर की तारे माही मेरा निकाल दिया भी बारी बरसी खटने नु कर लिया खट खट के ले आंदे पावे लुधियाने स्टेशन ते अच्छा लुधियाने स्टेशन ते की होया बूढ़ा बूढ़ी नु कड़ी सी जावे लुधियाने स्टेशन ते बूढ़ा बूढ़ी नु कड़ी सी जावे लुधियाने स्टेशन ते बूढ़ा बूढ़ी नु कड़ी